My name is Manpreet Singh. I study in 3rd standard in Sant Nishan Singh Public School, Ladwa. My family is my mommy, papa, dadu, dadi, badi ma and bade papa and virji. My mommy, papa, dadu, dadi, manu bahut support karde han bhangda karan vich aur nayi nayi activities participate karande han. दादू दादी के साथ टाइम स्पेंड करना बहुत अच्छा लगता है. वो मेरे को अच्छी अच्छी बातें सिखाते. मेरे को क्रिकेट खेलना अच्छा लगता है. मेरी हॉबी सिंगिंग, डांसिंग और पेंटिंग है. मुझे साइकिल पे स्टंट करना बहुत अच्छा लगता है. खेलने के बाद मैं पढ़ाई मम्मा के पास आके पढ़ाई करता हूँ. मेरा नाम कुलविंदर कौर है. मैं मनप्रीत दी मदर हाँ. मैं एक टीचर हाँ. मनप्रीत शुरू तो ही बहुत कॉन्फिडेंट ते एनर्जेटिक सी और मैंने हमेशा ये रहिंदा सी कि मैं इसी दी एनर्जी नू कितने यूटिलाइज करा. भंगड़ा मैंने उदे लिए बहुत अच्छी ऑप्शन मिलिया क्योंकि कई बार मैं टी वी जाते हुए डांस स्टेप्स से डांस करते देखा. सिद्धार्थ मैनू एक अच्छे कोच के रूप में मिलिया जो एक टाइम से मेरा स्टूडेंट रह चुका सी. उन्हें इनू बहुत अच्छा प्लेटफॉर्म दिता. उसी के थ्रू इन्हें के एच डी के कई लेवल्स क्रॉस करे. पढ़न च भी मैनू दे रिजल्ट हमेशा सैटिस्फैक्टरी मिले हैं. खेडन च बोलन च बहुत केयर करता है. सारे फैमिली मैंबर्स का सब तो प्यारा बच्चा है. फैमिली मैंबर्स की भी बहुत रिस्पैक्ट करता है. रादर मैनू इतने बहुत प्राउड है. नॉटी है, शरारती है, बट फिर भी सब का कहना मनता है. छोटी छोटी एक्टिविटीज़ नाल घर च रौनक लाई रखता है. जिवें यूजली कोई भी घर एंटर करता है यदि आदत है इन्हें दरवाजे के पीछे लुक जाना तो उन्होंने एकदम आके डरा. ये चीज़ सबनों एकदम हंसा देती है भावें कोई केड़े भी मूड नाल घर एंटर करता है. यदि इसी एक्टिविटीज़ करके ये सबनों बहुत प्यारा लगता है. अपने काम ये मोस्टली आप ही करता है. अपना बैग पैक करना, यूनिफॉर्म रेडी करना, पटका बनना. इन्नी छोटी एज इन्हें पटका बनना भी सीख लिया. ये मेरे वास्ते बहुत वड्डी गल सी क्योंकि बीइंग अ वर्किंग मदर ये मेरे लिए बहुत अच्छा सी कि मेरा बच्चा आपे रेडी हो जाता है. मैनू इस नाल बहुत ज़्यादा मेहनत नहीं करनी पैंदी. एक चीज़ इदी मैं नोटिस करी है, हर एक्टिविटीज इदे भंगड़ा वस चुकया है. चाहे पटका बनते हुए, चाहे रोटी खाते हुए, हर टाइम इदे हाथ च मोबाइल रहेगा. मोबाइल च पंजाबी गाने रहेंगे ते इदे हाथ उड्डे रहेंगे कि मैं कोई ना कोई स्टैप करता रहा. भंगड़े का इन्ना शौकीन बन चुका है कि राती किन्नी किन्नी देर तक कल्ला ही शीशे अगे खड़ा होकर भंगड़े के स्टैप्स करता रहिंदा है. अपने आप नए नए गाणियां नू ऐड करके नवे नवे स्टैप्स इनवेंट करता है. आ चीज़ मैनू इहदी बहुत ही क्रिएटिव लगती है. खुद इनिशिएटिव लैंदा है. ये चीज़ एक बच्चे नू बहुत अच्छा सैटअप दे रही है जिहदे वास्ते मैं बहुत खुश हाँ कि ये अगे होकर ओबवियसली कुछ ना कुछ क्रिएटिव जरूर करेगा. मोबाइल चलाने का बहुत शौकीन है. नवे नवे वीडियोज़ बनाना, उन वीडियोज़ नू रिलेटिव्स नू सेंड करना, फिर उस तो प्रेज़ आंदियां हैं जो मैनू बहुत अच्छी लगती हैं. पूरे रिलेटिव्स च ये फेमस हो चुका है कि बेस्ट भंगड़ा कौन करता है? मनप्रीत. बेस्ट भंगड़ा कौन करता है? सिर्फ मनप्रीत. टीवी ते कई रियलिटी शोज़ आते हैं जिस विच बच्चों पार्टिसिपेट करते देख के हमेशा एक मन करता सी कि मेरा बेटा भी उस पार्टिसिपेट करे.
ਤੇ ਕੇ ਕੇ ਐਸ ਜੀ ਨੇ ਸਾਡੇ ਉਸ ਸੁਪਨੇ ਨੂੰ ਪੂਰਾ ਕਰਨ ਦਾ ਇੱਕ ਮੌਕਾ ਦਿੱਤਾ ਹੈ। ਸਾਡੇ ਛੋਟੇ ਜਿਹੇ ਸ਼ਹਿਰ 'ਚੋਂ ਸਾਡੇ ਬੱਚਿਆਂ ਨੂੰ ਆ ਚਾਂਸ ਮਿਲਿਆ ਹੈ ਜਿਹਦੀ ਸਾਨੂੰ ਬਹੁਤ ਖੁਸ਼ੀ ਹੈ। ਮੈਂ ਪੂਰੀ ਕੇ ਕੇ ਐਸ ਜੀ ਟੀਮ ਡਾਇਰੈਕਟਲੀ ਅਤੇ ਇਨਡਾਇਰੈਕਟਲੀ ਇੰਗੇਜ ਸਾਰੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਇਸ ਸ਼ੋਅ ਨੂੰ ਸਕਸੈਸਫੁਲ ਬਣਾਇਆ। ਐਂਡ ਸਭ ਤੋਂ ਸਪੈਸ਼ਲ ਥੈਂਕ ਮਿਸਟਰ ਵਰੁਣ ਬੰਸਲ ਲਈ ਅਤੇ ਉਹਨਾਂ ਦੀ ਮਿਸਿਸ ਸੋਨਾਕਸ਼ੀ ਬੰਸਲ ਲਈ ਹੈ ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਵੱਡਾ ਪਲੈਟਫਾਰਮ ਦਿੱਤਾ ਜੋ ਅਸੀਂ ਸੋਚ ਵੀ ਨਹੀਂ ਸਕਦੇ ਸੀ ਸਾਡੇ ਬੱਚੇ ਇੰਨੇ ਅੱਗੇ ਪਹੁੰਚ ਜਾਣਗੇ। ਆਈ ਰੀਅਲੀ ਥੈਂਕ ਯੂ ਸੋ ਮੱਚ। मुझे मेरे स्कूल से पता चला जो भंगड़ा मैं घर में और एकेडमी में करता था आज वो मैं स्टेज पे करता हूँ। के एच डी का मैंने ऑडिशन दिया और सारे ऑडिशंस क्लियर करके मैं फाइनल में पहुँच गया हूँ। ਮੈਂ ਮਨਪ੍ਰੀਤ ਦਾ ਫਾਦਰ ਹਾਂ ਜੀ। ਇਹ ਬਹੁਤ ਨੋਟੀ ਬੱਚਾ ਹੈ ਜੀ, ਬਹੁਤ ਸ਼ਰਾਰਤਾਂ ਕਰਦਾ, ਮੇਰੇ ਤੋਂ ਬਹੁਤ ਡਾਂਟ ਖਾਂਦਾ। ਜਦੋਂ ਘਰ ਆਉਂਦਾ, ਜਦੋਂ ਸਕੂਲ ਤੋਂ ਘਰ ਆਉਂਦਾ, ਇਹ ਯੂਨੀਫਾਰਮ ਬਾਅਦ ਚੇਂਜ ਕਰਦਾ, ਪਹਿਲੇ ਭੰਗੜਾ ਪਾਉਂਦਾ ਹੁੰਦਾ। ਮੈਨੂੰ ਕਈ ਵਾਰ ਕਿਹਾ ਵੀ ਕਾਕਾ ਪਹਿਲੇ ਆ ਕੇ ਯੂਨੀਫਾਰਮ ਚੇਂਜ ਕਰ ਲਿਆ ਕਰ, ਇਹ ਮੰਨਦਾ ਨਹੀਂ। ਇੱਕ ਦਿਨ ਸਕੂਲੋਂ ਆਇਆ, ਕਹਿੰਦਾ ਜੀ ਕੇ ਕੇ ਐੱਚ ਡੀ ਵਾਲਿਆਂ ਦੇ ਇੱਕ ਫੋਰਮ ਬਾਰੇ ਪਤਾ ਲੱਗਿਆ ਸਾਨੂੰ, ਵੀ ਇਹਨੇ ਦੱਸਿਆ ਵੀ ਅਸੀਂ ਉਹਨੂੰ ਫਿਰ ਕੇ ਕੇ ਐੱਚ ਡੀ ਦੇ ਆਡੀਸ਼ਨ ਲਈ ਇਹਨੂੰ ਅਸੀਂ ਕੁਰੂਕਸ਼ੇਤਰ ਲੈ ਗਏ। ਉੱਥੇ ਇਹਨਾਂ ਦੇ ਨੇ ਆਡੀਸ਼ਨ ਲਿਆ ਅਤੇ ਸਕੂਲ ਦੇ ਵਿੱਚ ਆਡੀਸ਼ਨ ਦਿੱਤਾ ਅਤੇ ਇਹ ਉਹਦੇ ਸਿਲੈਕਟ ਹੋਇਆ ਅਤੇ ਉਹਨਾਂ ਨੇ ਕਾਫੀ ਇਹਦੀ ਪ੍ਰੇਜ਼ ਕੀਤੀ ਵੀ ਅੱਛਾ ਬੱਚੇ ਡਾਂਸ ਕਰਦੇ ਨੇ। ਉਸ ਤੋਂ ਬਾਅਦ ਫਿਰ ਸਾਡੇ 'ਚ ਵੀ ਥੋੜ੍ਹੀ ਹਿੰਮਤ ਜੀ ਹੋਈ, ਚਲੋ ਬੱਚਾ ਵਧੀਆ ਕਰਦਾ ਅਤੇ ਇਹਨੂੰ ਅਸੀਂ ਹੋਰ ਮਿਹਨਤ ਕਰਾਈਏ। ਫਿਰ ਅਸੀਂ ਇਹਨੂੰ ਇੱਥੇ ਇਹਦੀ ਅਕੈਡਮੀ ਦੇ ਵਿਚਕਾਰ ਹੈਗੀ ਉੱਥੇ ਇਹਨੂੰ ਐਡਮਿਸ਼ਨ ਦਵਾਇਆ ਅਤੇ ਫਿਰ ਐਡਮਿਸ਼ਨ ਲੈ ਕੇ ਦਿੱਤਾ ਅਤੇ ਫਿਰ ਉੱਥੇ ਅੱਛਾ ਡਾਂਸ ਕਰਨ ਲੱਗ ਗਿਆ, ਅੱਛਾ ਪ੍ਰਿਪੇਅਰ ਡਾਂਸ ਕੀਤਾ। ਫਿਰ ਇਸ ਤੋਂ ਬਾਅਦ ਇਹਨੇ ਕੁਆਟਰ ਫਾਈਨਲ, ਸੈਮੀਫਾਈਨਲ ਦੋਨੋਂ ਰਾਊਂਡ ਕਲੀਅਰ ਕਰ ਲਏ ਅਤੇ ਫਿਰ ਇਹ ਫਾਈਨਲ ਦੇ ਵਿਚਕਾਰ ਸਿਲੈਕਟ ਹੋ ਗਿਆ ਅਤੇ ਹੁਣ ਇਹ ਪੂਰੀ ਜ਼ੋਰ ਸ਼ੋਰ ਨਾਲ ਮਿਹਨਤ ਕਰ ਰਿਹਾ। ਹੁਣ ਇਹਦੇ ਇਗਜ਼ਾਮ ਖਤਮ ਹੋਏ ਆ, ਹੁਣ ਇਹਨੇ ਦੁਬਾਰਾ ਸਟਾਰਟ ਕੀਤਾ ਵਿਚਕਾਰ, ਇਹਨਾਂ ਨੇ ਬੰਦ ਕਰਤਾ ਸੀ ਇਗਜ਼ਾਮ ਕਰਕੇ, ਹੁਣ ਅੱਛਾ ਇਹਨੇ ਸਟਾਰਟ ਕੀਤਾ। ਅਤੇ ਮੈਂ ਕੇ ਕੇ ਐੱਚ ਡੀ ਦੇ ਜਿਹੜੇ ਸਰ ਨੇ ਵਰੁਣ ਬੰਸਲ ਜੀ ਅਤੇ ਇਹਨਾਂ ਦੇ ਮਿਸਿਸ ਸੋਨਾਕਸ਼ੀ ਬੰਸਲ ਜੀ ਦਾ ਬਹੁਤ ਥੈਂਕਫੁਲ ਹਾਂ ਜੀ, ਜਿਹਨਾਂ ਨੇ ਛੋਟੇ ਜਿਹੇ ਸ਼ਹਿਰ ਦੇ ਵਿਚਕਾਰ ਆ ਕੇ ਐਡਾ ਵੱਡਾ ਪਲੇਟਫਾਰਮ ਦਿੱਤਾ ਬੱਚਿਆਂ ਨੂੰ ਤਾਂ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਏ। ਬੱਚੇ ਬਹੁਤ ਵਧੀਆ ਕਰਦੇ ਨੇ ਡਾਂਸ, ਇਹ ਉਹਨਾਂ ਨੂੰ ਅੱਗੇ ਪਲੇਟਫਾਰਮ ਅਗਰ ਉੱਥੋਂ ਜਿੱਤਦੇ ਨੇ ਅੱਗੇ ਕੀ ਉਹਨਾਂ ਨੂੰ ਪਲੇਟਫਾਰਮ ਦਿੰਦੇ ਨੇ ਕੀ ਦਿੰਦੇ ਨੇ ਉਹ ਉਹਨਾਂ 'ਤੇ ਡਿਪੈਂਡ ਹੈ ਜੀ। ਬਾਕੀ ਉਹਨਾਂ ਦੀ ਟੀਮ ਦਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਸਾਡੇ ਵਾਸਤੇ ਇਹਨਾਂ ਕੁਝ ਸੋਚਿਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨੈਲ ਸਿੰਘ ਕੋਚਰ ਹੈ, ਮੈਂ ਲਾਡਵੇ ਦਾ ਰਹਿਣ ਵਾਲਾ, ਮੇਰੀ ਇਲੈਕਟ੍ਰੋਨਿਕਸ ਦੀ ਦੁਕਾਨ ਹੈ। ਮੈਂ ਸ਼ੁਰੂ ਤੋਂ ਇੱਕ ਰੇਡੀਓ ਦਾ ਕੰਮ ਕਰਦਾ ਸੀ ਅਤੇ ਰੇਡੀਓ ਦੇ ਕੰਮ ਕਰਦੇ ਕਰਦੇ ਆਹਿਸਤਾ ਆਹਿਸਤਾ ਅਗਰ ਜਦੋਂ ਮੇਰੇ ਬੱਚੇ ਵੱਡੇ ਹੋਏ ਅਤੇ ਇਹਨਾਂ ਨੇ ਟੀ ਵੀ ਫਰਿੱਜ ਦਾ ਕੰਮ ਸ਼ੁਰੂ ਕਰਤਾ। ਮੈਂ ਆਪਣੇ ਉਸ ਟਾਈਮ ਦੇ ਮੁਤਾਬਕ ਬੜੀ ਸਟਰਗਲ ਕੀਤੀ ਅਤੇ ਜਦੋਂ ਮੇਰੇ ਬੱਚੇ ਸਟੈਂਡ ਹੋਏ ਅਤੇ ਫਿਰ ਆਹਿਸਤਾ ਆਹਿਸਤਾ ਜਦੋਂ ਉਹਨਾਂ ਨੇ ਕੰਮ ਸੰਭਾਲਿਆ ਅਤੇ ਹੁਣ ਮੈਂ ਇੱਕ ਕਿਸਮ ਦਾ ਫਰੀ ਮਾਈਂਡ ਹੋ ਗਿਆ ਅਤੇ ਹੁਣ ਐਸਾ ਬੱਚੇ ਕੰਮ ਸੰਭਾਲਦੇ ਨੇ। ਮੇਰੀ ਡਿਊਟੀ ਕੀ ਹੈਗੀ, ਮੇਰੀ ਡਿਊਟੀ ਪਹਿਲੇ ਨਾਲੋਂ ਜ਼ਿਆਦਾ ਹੈਗੀ। ਕਾਰਨ ਕਿਵੇਂ,
कि बच्चों पोतियों को संभालना, बच्चों की देखभाल करनी। ये जिन छुट्टी होंगी है ये सुते रहते हैं, सोन तो बाद उस तो बाद 10-10 बजे उठते हैं, 10-10 बजे फिर मैं की करदा उठ उठ उठते हैं, उठते हैं धक्के नवाई दे नहाते हैं, उस तो बाद फिर अपना नाश्ता ब्रेकफास्ट वगैरह करते हैं। ये जिन छुट्टी होती है ना इन्हों की मावं तो होंगे स्कूले, ये सारी देखभाल मैंने करनी पड़ती है। याद ही दादी करती है, दादी जूड़ा जूड़ा करती है, इन तैयार करती है। तो ये शरारत प्यो को डरते ने, दादे दादिया को डरते कोई ना साढ़े को, क्यों असं रुक कहते नहीं। साढ़े दोनों पोते लाडे ने शुरू तो ही दोनों पोतियां मैं बड़ा प्यार पालिया, तो दोनों की जिनी देखभाल असी की ना खैर असी बहुत की, क्योंकि सानू मेरा दिल नरम है ना। मैं वड्डे पोते प्या थप्पड़ मारिया ना कद थप्पड़ मारिया। ये प्यो को भावें डरते ने मगर दादा दादी को बहुत घट। असी कह दें जे ना भी कहना मन ना असी कह चल तेरे प्यो को फोन कर रहे हैं, फिर थोड़ा बहुत दबक जाते हैं। फिर उस तो बाद दादी जी इनू ब्रेकफास्ट दी है, रोटी पानी लंगर पानी खाते ने। खाने तो बाद ऐसा रहा, फिर उस तो बाद ड्यूटी कह रही मेरी है उत्थे एक अकैडमी छड़न जाना, क्योंकि फिर मैं लैन जाना। मैं शरारत साढ़े को ज़्यादा करते हैं, फिर उस तो बाद दिने अपने सैकल सूकल चला तो शामी कहता दादू जी देखो दादू जी देखो, वो मैं दिखा। बाकी ठीक है, इंटैलीजेंट है, अच्छा बच्चा है। बाकी खाण पीण का इन्हों दोनों मेरे पोतियों का रीजनेबल ही है ना ज़्यादा। मैं कहता यह खा लै फ्रूट खा लै, मैं नहीं, उन वड्डे नूं कहो खा लै, वह कहता मैं नहीं खाता। बाकी ठीक है, इंटैलीजेंट ने, असं कहने परमात्मा चढ़ती कला वैसे साड़ी जिंदगी जी सी और निकल गई है जी। बाकी अगर असं कहने चलो ये बच्चे तकड़े हो अपने माँ प्यो का नाम रोशन कर, साडा नाम भी रोशन कर। थैंक यू। ਸਤਿ ਸ਼੍ਰੀ ਅਕਾਲ ਜੀ, ਮੈਂ ਜਸਪਾਲ ਕੌਰ ਕੋਚਰ ਲਾਡਵੇ ਦੀ ਰਹਿਣ ਵਾਲੀ ਹਾਂ। ਇਹ ਮੇਰਾ ਪੋਤਾ ਮਨਪ੍ਰੀਤ ਸਿੰਘ ਬਹੁਤ ਪਿਆਰਾ ਬੱਚਾ ਹੈ, ਮੈਨੂੰ ਬਿਲਕੁਲ ਤੰਗ ਨਹੀਂ ਕਰਦਾ, ਖੇਡਦਾ ਰਹਿੰਦਾ, ਮੈਨੂੰ ਬਹੁਤ ਪਿਆਰ ਕਰਦਾ। ਇਹਦੀ ਮੰਮਾ ਘਰ ਨਹੀਂ ਹੁੰਦੀ, ਮੇਰੇ ਨਾਲ ਬਸ ਲੱਗਾ ਰਹਿੰਦਾ, ਮੇਰੇ ਕੋਲ ਲੇਟਾ ਦੇਗਾ। ਮੰਮਾ ਦਾਦੀ ਮੰਮਾ ਬਾਜੂ 'ਤੇ ਲਟਾ ਲਓ, ਲੇਟ ਕੇ ਮੇਰੇ ਨਾਲ ਆਪਣਾ ਟੀ ਵੀ ਦੇਖਦਾ ਰਹਿੰਦਾ, ਗੁਰਬਾਣੀ ਮੇਰੇ ਕੋਲ ਸੁਣਦਾ, ਇਹਨੂੰ ਇੱਕਦਮ ਯਾਦ ਹੋ ਜਾਂਦੀ। ਮੈਂ ਕੋਈ ਸਲੋਕ ਪੜ੍ਹਾਂ 12ਵਾਂ ਸਲੋਕ ਪੜ੍ਹਦੀ ਹਾਂ, ਕਿਉਂਕਿ ਬਸ ਇਹ ਮਸਕੀਨੀਆਂ ਨਾ ਇਹਦੇ ਜਿਹਦਾ ਨਾਂ ਆਉਂਦਾ ਮਨਪ੍ਰੀਤ, ਕਹਿੰਦਾ ਦਾਦੀ ਮੰਮਾ ਮੇਰਾ ਨਾਮ ਆ ਗਿਆ ਬਾਣੀ ਮਨਪ੍ਰੀਤ। ਬਹੁਤ ਖੁਸ਼ ਹੁੰਦਾ ਗੱਲਾਂ ਸੁਣ ਸੁਣ ਕੇ। ਇਹਨੂੰ ਮੈਂ ਸਾਰੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 10 ਗੁਰੂਆਂ ਦੇ ਨਾਂ ਇਹਨੂੰ ਸਾਰੇ ਯਾਦ ਨੇ, ਕਿੰਨੇ ਰਾਗ ਨੇ ਦਰਬਾਰ ਸਾਹਿਬ, ਇਹਨੂੰ ਮੈਂ ਸਾਰੇ ਯਾਦ ਕਰਾਏ। ਸਕੂਲ ਗੁਰਦੁਆਰੇ ਫੰਕਸ਼ਨ ਸੀਗਾ, ਸਾਹਿਬਜ਼ਾਦੇ ਸ਼ਹੀਦੀਆਂ ਉਹਨਾਂ ਨੇ ਕੀਤਾ, ਇਹਨੇ ਇੰਨੀ ਸੋਹਣੀ ਕਵਿਤਾ ਪੜ੍ਹੀ, ਸਾਰੇ ਦੰਗ ਰਹਿ ਗਏ, ਸਭ ਨੇ ਵੇਖ ਕੇ ਪੜ੍ਹੀ ਕਾ ਗਈ ਤੋਂ। ਪਰ ਇਸ ਬੱਚੇ ਨੇ ਜ਼ੁਬਾਨੀ ਹੱਥ ਜੋੜ ਕੇ, ਜੇ ਚੱਲੇ ਹੋ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। ਬਹੁਤ ਵਧੀਆ ਇਸ ਬੱਚੇ ਨੇ ਕਵਿਤਾ ਪੜ੍ਹੀ, ਸਾਰੇ ਬੱਚਿਆਂ ਨੇ ਇਹਨੂੰ ਬਹੁਤ ਪਿਆਰ ਦਿੱਤਾ, ਸੰਗਤ ਨੇ ਵੀ। ਬੱਚਾ ਬਹੁਤ ਪਿਆਰਾ, ਮੈਨੂੰ ਬਿਲਕੁਲ ਤੰਗ ਨਹੀਂ ਕਰਦਾ, ਸਕੂਲ ਦਾ ਵੀ ਬੜਾ ਪਿਆਰਾ ਬੱਚਾ, ਪ੍ਰਿੰਸੀਪਲ ਦੀ ਬੜੀ ਪ੍ਰੇਜ਼ ਕਰਦੀ ਹੈ ਅਤੇ ਸਾਰੇ ਇਹਨੂੰ ਬਹੁਤ ਪਿਆਰ ਕਰਦੇ ਨੇ। ਹੁਣ ਕੱਲ੍ਹ ਕਹਿੰਦਾ ਦਾਦੀ ਮੰਮਾ ਮੇਰਾ ਪਿੰਨੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ। ਮੈਂ ਕਿਹਾ ਹੁਣ ਮੌਸਮ ਬਦਲ ਗਿਆ ਬੇਟਾ, ਕਹਿੰਦਾ ਨੀ ਦਾਦੀ ਬੜਾ ਦਿਲ ਹੈ। ਫਿਰ ਮੈਂ 10 ਪਿੰਨੀਆਂ ਬਣਾਈਆਂ, ਫਿਰ ਮੈਂ ਕੱਲ੍ਹ ਪਿੰਨੀਆਂ ਖਾਧੀਆਂ, ਬੜਾ ਖੁਸ਼ ਹੋਇਆ। ਹਾਏ ਦਾਦੀ ਮਾਂ ਥੈਂਕ ਯੂ ਮੈਨੂੰ ਬੋਲਦਾ, ਮੈਂ ਬਹੁਤ ਖੁਸ਼ ਹਾਂ ਆਪਣੇ ਬੱਚੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਸਿੰਘ ਕੋਚਰ, ਹਰਮਨ ਇਹਦਾ ਮਨਪ੍ਰੀਤ ਦਾ ਵੱਡਾ ਪਾਪਾ। ਇਹ ਜਦੋਂ ਮੈਂ ਮੇਰੇ ਨਾਲ ਬਹੁਤ ਸ਼ਰਾਰਤ ਕਰਦਾ, ਮੈਨੂੰ ਵੇਖ ਕੇ ਅੱਖਾਂ ਬੰਦ ਕਰ ਲੈਂਦਾ ਵੀ ਮੈਂ ਸੁੱਤਾ ਹੋਇਆ, ਫਿਰ ਮੈਂ ਇਹਦੇ ਦੋ ਪਿਆਰ ਨਾਲ ਥੱਪੜ ਲਗਾ ਲਾਂ, ਫਿਰ ਉੱਠ ਕੇ ਹੱਸਦਾ ਅਤੇ ਮੇਰੇ ਨਾਲ ਸ਼ਰਾਰਤਾਂ ਜ਼ਿਆਦਾ ਕਰਦਾ, ਮੇਰੇ ਨਾਲ ਇੱਕ ਦੋਸਤ ਵਰਗਾ ਬਿਹੇਵ ਕਰਦਾ। ਅਤੇ ਬਾਕੀ ਬੱਚਾ ਬਹੁਤ ਵਧੀਆ, ਇਸ ਪਲੇਟਫਾਰਮ 'ਤੇ ਜਾ ਕੇ ਘਰ ਦਾ ਨਾਂ ਰੋਸ਼ਨ ਕਰੇਗਾ, ਬਾਕੀ ਪਰਿਵਾਰ ਦਾ ਨਾਂ ਰੋਸ਼ਨ ਕਰੇਗਾ, ਦੇਸ਼ ਦਾ ਨਾਂ ਰੋਸ਼ਨ ਕਰੇਗਾ। ਬਾਕੀ ਕਲਾਸ 'ਚ ਵੀ ਕਈ ਵਾਰ ਮੈਂ ਜਾਂਦਾ, ਦੂਜੇ ਬੱਚੇ ਮੈਨੂੰ ਇਹਦੀ ਕੰਪਲੇਂਟ ਕਰਦੇ ਨੇ ਬਈ ਇਹ ਤੁਹਾਡਾ ਮੁੰਡਾ ਮੇਰੇ ਨਾਲ ਲੜਦਾ ਜੀ, ਸਾਡੇ ਬੱਚਿਆਂ ਨੂੰ ਤੰਗ ਕਰਦਾ। ਅਤੇ ਮੈਂ ਫਿਰ ਇਹਦੇ ਘਰ ਆ ਕੇ ਇਹਦੇ ਫਾਦਰ ਨੂੰ ਨਿਕਲ ਨਹੀਂ ਕਰਦਾ, ਅਤੇ ਮੇਰੇ ਨਾਲ ਹੀ ਦੋਵੇਂ ਆਪਾਂ ਲੱਗੇ ਰਹਿੰਦੇ ਹਾਂ। ਅਤੇ ਕਈ ਵਾਰ ਮੈਨੂੰ ਕੁਝ ਜ਼ਿਆਦਾ ਤੰਗ ਕਰੇ, ਫਿਰ ਮੈਂ ਉਹਨੂੰ ਕਹਿੰਦਾ ਮੈਂ ਤੇਰੀ ਗੱਲ ਦੱਸਾਂ, ਫਿਰ ਕਹਿੰਦਾ ਨਹੀਂ ਬੜੇ ਪਾਪਾ ਬਤਾਉਣੀ ਨਹੀਂ। ਅਤੇ ਬਾਕੀ ਹੋਰ ਬਹੁਤ ਵਧੀਆ, ਬਾਕੀ ਐਚ ਬੰਸਲ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਬੱਚਾ ਮਤਲਬ ਕਿ ਛੋਟੇ ਸ਼ਹਿਰ ਤੋਂ ਚੱਕ ਕੇ ਵੱਡੇ ਸਟੇਜ 'ਤੇ ਜਾ ਕੇ ਮਤਲਬ ਕਿ ਪਰਫੋਰਮੈਂਸ ਇਹਦੀ ਦਿਖਾਈ,
ਤਾਂ ਕਿ ਇਹਦਾ ਨਾਂ ਮਤਲਬ ਕਿ ਅੱਗੇ ਆ ਸਕੇ। ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ। ਮੈਂ ਮਨਪ੍ਰੀਤ ਕੌਰ, ਇਹਦੀ ਬੜੀ ਮਾਂ। ਇਹਦਾ ਨਾਂ ਤਾਂ ਮਨਪ੍ਰੀਤ ਹੈ, ਮੇਰੇ ਨਾਲ ਮੈਚ ਕਰਦਾ ਹੀ ਹੈ, ਬਟ ਇਹਦਾ ਨਾਂ ਜਿਹੜਾ ਰਹਿਮਤ ਹੈ, ਗੁਰੂ ਦੀ ਰਹਿਮਤ ਨਾਲ ਸਾਨੂੰ ਇਹ ਬੱਚਾ ਮਿਲਿਆ, ਸਾਨੂੰ ਬਹੁਤ ਖੁਸ਼ੀ ਹੈ ਇਸ ਦੀ। ਜਦੋਂ ਇਹ ਹੋਇਆ, ਇਹਦਾ ਬਚਪਨ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ, ਜਦੋਂ ਇਹ ਹੋਇਆ ਮਤਲਬ ਸਾਡੇ ਦਿਲੋਂ ਇੱਕ ਇੱਦਾਂ ਦੀ ਇੱਕ ਖੁਸ਼ੀ ਸੀ, ਕਿਉਂਕਿ ਮੇਰਾ ਬੇਟਾ 7 ਈਅਰਸ ਦਾ ਹੋ ਚੁੱਕਾ ਸੀ। ਸਾਨੂੰ ਇੱਕ ਜੂਨੀਅਰ ਜਿਹੜਾ ਕੋਚਰ ਮਿਲਿਆ ਜਦੋਂ ਸਾਨੂੰ, ਅਸੀਂ ਇੰਨੀ ਕੁ ਖੁਸ਼ੀ ਸਾਡੇ ਦਿਲ ਦੇ ਵਿੱਚ ਸੀਗੀ, ਇਹਨੂੰ ਅਸੀਂ ਜਿਹੜਾ ਇਹਦਾ ਬਚਪਨ ਦੇਖਿਆ, ਇਹਨੇ ਇਹਦੇ ਮੰਮਾ ਨੇ ਚਲ ਜਾਣਾ ਸਕੂਲ, ਆਫਟਰ ਥੋੜ੍ਹੀ ਦੇਰ ਮੈਂ ਇਹਨੂੰ ਦੇਖਿਆ, ਇਹਦੀ ਮਤਲਬ ਟੇਕ ਕੇਅਰ ਇਹਦੀ ਕੀਤੀ ਕਾਫੀ, ਅਜੇ ਬਚਪਨ ਹੀ ਹੈ ਇਹਦਾ, ਕਿ ਇਹਨੂੰ ਇਹ ਪਲੇਟਫਾਰਮ ਮਿਲ ਰਿਹਾ ਸਾਡੇ ਲਈ ਦਿਲੋਂ ਖੁਸ਼ੀ ਹੈ। ਇਹਦੇ ਗ੍ਰੈਂਡ ਪੇਰੈਂਟਸ ਬਹੁਤ ਅੱਛੇ ਹੈ, ਇਹਦੇ ਪੇਰੈਂਟਸ ਹੈ, ਬਹੁਤ ਅਸੀਂ ਇਹਦੇ ਨਾਲ ਪੂਰਾ ਕੋਪਰੇਟ ਕਰਾਂਗੇ। ਜੀ ਮੈਂ ਮਨਪ੍ਰੀਤ ਦਾ ਵੱਡਾ ਭਰਾ ਹਰਮਨ ਹੈ। ਮੈਂ ਇਹ ਸਾਰੇ ਲੈਵਲ ਕਲੀਅਰ ਕਰਕੇ ਫਾਈਨਲ 'ਚ ਪਹੁੰਚ ਗਏ ਨੇ। ਮੈਂ ਇਹਨਾਂ ਵਾਸਤੇ ਪ੍ਰੇ ਕਰਦਾ ਕਿ ਅੱਗੇ ਜਾ ਕੇ ਫਾਈਨਲ ਵੀ ਜਿੱਤਣ ਅਤੇ ਸਾਡੇ ਸਾਰਿਆਂ ਦਾ ਨਾਮ ਰੋਸ਼ਨ ਕਰੋ। ਜਿਨ੍ਹਾਂ ਨੇ ਇਹ ਸ਼ੋਅ ਬਣਾਇਆ, ਮੇਰੇ ਜੈਸੇ ਛੋਟੇ ਛੋਟੇ ਬੱਚੋ ਕੇ ਲੀਏ ਨਯਾ ਪਲੇਟਫਾਰਮ ਬਣਾਇਆ, ਮੈਂ ਉਨਕਾ ਥੈਂਕ ਯੂ ਕਰਤਾ ਹੂੰ। Principal of Saint Nicholas Singh Public School, Ladwa, congratulate Manpreet Singh of Class 3 for qualifying semi-final, and I congratulate him that he has qualified for the final program of Kisme Kitna Hai Dam. On behalf of Nishchal family, my special congratulations goes to his grandparents, especially his Dadaji Sardar Karnail Singh Ji. I have seen that his grandparents always support him to participate in the co-curricular activities, and I have seen that this child is very confident, and every time I have seen that he is willing to participate in each and every program of the school, and it's a proud moment for all of the Nishchal family that this is the outcome, this is the result of the great care of the teachers, that my school child is participating in this program, and I'm sure that he is going to get the success. Definitely his efforts will bring the laurels for the school. Thank you very much. His teacher, so that he is getting first, he is the finalist, he is selected as a finalist in this program. I wish him luck for his future also, and
as being a teacher, I always pray to God that God give him all the happiness and give him success in his life. And from the behalf of my whole school members and all the staff members of the school, I wish him a good luck.